अस्सलाम वालेकुम व्यूअर्स, प्रोग्राम है मेरी किताब दुनिया, जिस तरह के हर हफ्ते तुहाडे सामने असीं हाजिर होने और एक मेहमान शख्सियत नाल तुहाडी मुलाकात होंदी है। अज भी कोशिश की कि इन्नी जबरदस्त जी मेहमान शख्सियत नाल तुहाडी मुलाकात करवाइए जिहदे नाल मेरी मुलाकात तो यादगार होवेगी, लेकिन जिस वक्त टी वी स्क्रीन के थ्रू तुहाडे नाल उन्हां दी मुलाकात होवे तो तुहानूं भी याद रहे कि किन्हां नूं फड़ के बिठाया सी सामने वाली कुर्सी ते किन्हां नाल गल्लां कीतियां सन ते किन्नी जबरदस्त ओह पर्सनैलिटी सन। शख्सियत एक ने लेकिन रुख उन्हां दी शख्सियत विच इन्ने क ज़्यादा ने, इन्ने क रंग ने, बहुत सारे काम करदे ने। किस तरह करदे ने, वक्त नूं किस तरह मैनेज करदे ने, अपनी शख्सियत दे इन्ने रंग उन्हां ने किस तरह डिस्कवर किए, जानने की कोशिश विच मैं होवांगी। मेरे नाल मौजूद ने फरहत अब्बास शाह साहब, अस्सलाम वालेकुम। वालेकुम सलाम, कैसे मिजाज? ठीक ठाक। अच्छा शाह जी, इन्ना कुछ किया तुसी, निंजा तो शुरू होवो, उस तो बाद कंपेयरिंग, शायरी और हुण अजकल तुसी चला रहे हो जिस तरह के फर्ज फाउंडेशन, इन्ना सब कुछ, मतलब उम्र भी इन्नी नहीं, मतलब वाला च इन्ने अजे चिट्टे वाल कटने ते काले वध ने, इन्ना सारा कुछ किस तरह कर लिया? असल बुनियादी तौर ते बेचैनियां ही सन जड़ियां इस पासे लै के, कदी बल्कि किधरे कदी किधरे कदी किधरे लै के टुरदियां रहियां। अच्छा। ते लेकिन दिल च ए हमेशा मेरे रही है ख्वाहिश कि मैं कोई किसे चंगे काम लगा और अल्लाह ताला मैनू कोई ऐसा जरिया देवे, ऐसा कोई सबब बनाए कि कोई चंगा काम मेरे को लो, मैं मरण अच्छा। तो पहले कोई अच्छा करना चाहना। हुण आ जिहड़े तुसीं जिक्र कीता फर्ज फाउंडेशन दा, माइक्रो फाइनेंस इस्लामिक, ये पहला साडा अदारा है पाकिस्तान दा जिहड़ा जिहड़ा बकायदा सर्टिफाइड है मुफ्ती कराम कोलों, अच्छा, इस्लामिक सूद दे खिलाफ। वाह। कि सूद तो बगैर भी कारोबार हो सकदा है, बल्कि सूद तो बगैर ही पनपदा है। सही गल। अल्लाह ताला इस हद तक ते लैके आ गया। हुण मैनूं लगदा है कि मेरा शायरी दा सफर, मार्शल आर्ट दा सफर, बतौर एक सहाफी कंपेयर, सारा इस काम वास्ते सी, इस काम वास्ते सी। शायद वे कि विजन इतना ब्रॉड हो गया कि तुसी हर जगह जाके बहुत कुछ सीख के फिर इस काम विच, जिस वक्त माइक्रो फाइनेंस और वाले मामले च तुसी आ गए हो, फर्ज फाउंडेशन विच आ गए हो, तो तुहानूं लगा कि तुहाडा सफर इत्थे आके खत्म हो गया कि इत्थों एक होर रुख वाल लगो जान दी एक रस्ता निकलिया? असल च इहो जी आ, इह इह रस्ते ते पै गया। ठीक है। असली जिहड़ा रस्ता, असल रस्ता जिहड़ा मंजिल वाल लैके जांदा, हुंदा ना जी घरों बंदा टुरदा है, पहले कोई अपने कपड़े कुपड़े बंदा है, समान कोई होर उहने आटा दाल नाल चुकणी हुंदी, कोई होर तैयारी की, सफर दी बैग शैग तैयार किया। ठीक है। वो शायरी, अदब, सहाफत, बाकी सारिया खेडा इस वास्ते सन कि शायद यह काम करना सी। और ये भी ये सफर का आगाज है जी। असी मिसाल के तौर पर हूँ तक कुछ 100 के लगभग घर तक असी एक कारोबार की इस्लामी जी है सहूलत पहुंचाई। वाह। उन्होंने कारोबार खिंच के लाए हैं कि जिथे प्रोडक्टिव हो जाए और अपने पैरों पर खलो रहे। क्या बात। अच्छा शाह जी, ऐसा है कि प्रोग्राम साढ़ा है किताब की दोस्ती के मुतलिक और असी मुख्तलिफ शख्सियात में जिन्होंने बिठाने अपने सामने उन्होंने यही पूछने कि किताब ने उन्होंने की कुछ दिता। तुसी शायरी की, किताब नाल जाहिर तालुक मौजूद रहा तुहाडा, तुसी जर्नलिज्म की, किताब नाल जाहिर हो तालुक तो बहुत होर गूढ़ा हो जाता है, जबकि किताब नाल फिर लोगों नाल भी तालुक बहुत गूढ़ा हो जाता है। अच्छा, ऐसा काम जिहड़ा कि दिलां नाल जुड़िया होवे वो किताब तो और फिर लोगों तो, मेरे ख्याल वो अगली उदी एक शक्ल है कि दिलों नाल एक काम जुड़े आवे, उधर तुसी आ गए, फिर किस तरह एक किसी ने राय पाया या मतलब दिल की आवाज से? कुछ राय तो मैंने मोहब्बत और जुदाई पाया, उदासियां। किदी मोहब्बत और किदी जुदाई? चलो ये तो वो किताब तो हट जाएगा नाले पुरानी सूरत हाल में बार बार, लेकिन बहरहाल एक मोहब्बत, जुदाई, तनहाई, उदासी, ए सारी चीजा रल के मैं इस पासे किताब वाले पासे लैके गई। ठीक। जो मैं शायरी पढ़ी भी, शायरी लिखी भी, हत्ता के मार्शल आर्ट भी मैं किताबां पढ़ियां, म्यूजिक तक मैनू शौक है, मैं सुनन दा सीखण दा भी शौक बड़ा सीखिया तुसी, है ना जी, ते ओ भी मैं किताबां नू अपना जरूर नाल रखिया साथी और उन्हां नू कोल, यानी कि ओ हिदायत, रुशद हिदायत दा सिलसिला मेरा किताबां नू रहा। इसे तरह हुण जिहड़ा तुसी वेख सकदे हो कि एक शायर और इकोनॉमिक्स दियां और फाइनेंस दियां किताबां, मतलब एक इंतजाज जिहड़ा इत्थे नजर आ रहा सानू। जी जी जी। किताब मेरे यानी हर काम दी बुनियाद रही, मैं बगैर पढ़े कुछ भी नहीं कीता। क्या बात। मार्शल आर्ट भी नहीं कीता बगैर पढ़े, कंपेयरिंग भी बगैर पढ़े नहीं कीती। मैं चंद जिहड़े वड्डे कंपेयर सन
ਉਹਨਾਂ ਨੂੰ ਪੜ੍ਹਿਆ ਔਰ ਮੈਂ ਉਹਨਾਂ ਦੇ ਬਾਰੇ ਪਹਿਲੀ ਵਾਰੀ ਜਿਸ ਪ੍ਰੋਗਰਾਮ ਵਿੱਚ ਗਏ ਤੇ ਕਿਵੇਂ ਸਨ ਔਰ ਲਿਖੇ ਇਹਨਾਂ ਨੇ ਆਪਣੇ ਇੰਟਰਵਿਊਜ਼ ਉਹਨਾਂ ਦੇ ਪੜ੍ਹੇ ਕਿਤਾਬਾਂ ਚੋਂ ਆਪਣਾ ਮਵਾਜ਼ਨਾ ਕੀਤਾ ਮੈਂ ਕਿਹਾ ਮੈਂ ਤੇ ਆਪਣੇ ਆਪ ਨੂੰ ਬੜਾ ਹੁੰਦਾ ਨਾ ਥੋੜਾ ਜਿਹੀ ਕੌਨਫੀਡੈਂਸ ਹੁੰਦਾ ਕਿ ਚੰਗਾ ਭਲਾ ਕੰਪੇਅਰ ਮੈਂ ਸਮਝਣਾ ਆਪਣੇ ਆਪ ਨੂੰ ਤੇ ਕੀ ਮੈਂ ਮਕਸਦ ਕਿ ਇਹਨਾਂ ਚੋਂ ਕਿੰਨਾ ਮੈਂ ਘੱਟ ਹਾਂ ਤੇ ਉਹ ਵੀ ਕਿਤਾਬ ਨਾਲ ਰਹੀ ਅੱਛਾ ਫਿਰ ਕਿੰਨੇ ਇਸ ਰਾਹ ਕਿੰਨੇ ਪਾਇਆ ਕਿ ਤੁਸੀਂ ਹੁਣ ਮਾਈਕਰੋ ਫਾਈਨਾਂਸ ਵਾਲੇ ਇਸ ਫਰਜ਼ ਫਾਊਂਡੇਸ਼ਨ ਵੱਲ ਆ ਜਾਓ ਤੁਸੀਂ ਖੁਦਕੁਸ਼ੀਆਂ ਨੇ ਬਰਬਾਦੀਆਂ ਗੁਰਬਤਾਂ ਤੁਸੀਂ ਵੇਖੋ ਕਿ ਹਰ ਰੋਜ਼ ਪਤਾ ਨਹੀਂ ਕਿਤਨੇ ਲੋਕ ਸਿਰਫ ਇਸ ਵਾਸਤੇ ਖੁਦਕੁਸ਼ੀ ਕਰ ਜਾਂਦੇ ਨੇ ਕਿ ਉਹਨਾਂ ਨੂੰ ਟੱਕਰ ਮਾਰਨ ਵਾਸਤੇ ਦੀਵਾਰ ਹੀ ਨਹੀਂ ਲੱਭਦੀ ਯਕੀਨ ਕਰੋ ਰੋਜ਼ੀਨਾ ਕਿ ਮੈਂ ਤੁਹਾਨੂੰ ਕੀ ਦੱਸਾਂ ਇੱਕ ਮੇਰੀ ਨਜ਼ਮ ਹੈ ਕਿ ਇਹ ਜਿਹੜੇ ਲੋਕ ਖੁਦਕੁਸ਼ੀ ਕਰ ਜਾਂਦੇ ਨੇ ਨਾ ਫਾਕਿਆਂ ਤੋਂ ਤੰਗ ਆ ਕੇ ਇਹ ਭੁੱਖ ਜਿਹੜੀ ਹੈ ਨਾ ਇਹਨਾਂ ਨੂੰ ਮੌਤ ਤੋਂ ਜਿਹੜੀ ਮੌਤ ਹੈ ਉਹ ਭੁੱਖ ਤੋਂ ਜ਼ਿਆਦਾ ਆਸਾਨ ਲੱਗਦੀ ਹੈ ਤੇਰੇ ਕੰਮ ਕਰਦਾ ਯਾਨੀ ਭੁੱਖ ਤੁਸੀਂ ਵੇਖੋ ਕਿ ਕਿਤਨੀ ਕਿੰਨੀ ਜ਼ਾਲਮ ਚੀਜ਼ ਹੈ ਕਿੰਨੀ ਖੌਫਨਾਕ ਚੀਜ਼ ਹੈ ਕਿ ਬੰਦਾ ਉਸ ਤੋਂ ਡਰੇ ਆ ਆਪਣੇ ਬੱਚਿਆਂ ਨੂੰ ਮਾਰ ਕੇ ਤੇ ਆਪਣੀ ਮੀਆਂ ਬੀਵੀ ਇੱਕ ਦੂਜੇ ਨੂੰ ਕਤਲ ਕਰਕੇ ਤੇ ਮੌਤ ਨੂੰ ਗਲੇ ਲਾ ਲੈਂਦੇ ਨੇ ਖੁਦਕੁਸ਼ੀ ਕਰ ਇਹ ਵਾਕਿਆਤ ਜਿਹੜੇ ਸਨ ਔਰ ਦੂਜਾ ਹੈ ਕਿ ਮੈਂ ਗਰਾਸ ਰੂਟ ਲੈਵਲ ਦਾ ਆਦਮੀ ਹਾਂ ਮੈਂ ਤਲੋਂ ਉੱਠਿਆ ਕਿਸੇ ਐਵੇਂ ਮਸਕੀਨ ਜਿਹਾ ਮਹੱਲੇ 'ਚੋਂ ਔਰ ਇੱਕ ਬੜੇ ਨੋਰਮਲ ਜਿਹਾ ਮਾਂ ਪਿਓ ਦਾ ਪੁੱਤਰ ਮਜ਼ਦੂਰਾਂ ਦਾ ਜਿਹਨਾਂ ਨੇ ਆਪਣੇ ਮੇਰੇ ਦਾਦੇ ਦੀਆਂ ਕੋਈ ਜ਼ਿੰਮੇਦਾਰੀਆਂ ਅਤੇ ਜਾਗੀਰਦਾਰੀਆਂ ਨੂੰ ਫਾਰਗ ਕੀਤਾ ਹੋਇਆ ਸੀ ਮੈਨੂੰ ਫਖਰ ਹੈ ਆਪਣੇ ਮਾਂ ਪਿਓ 'ਤੇ ਕਿ ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਉਹਨਾਂ 'ਤੇ ਮਜ਼ਦੂਰੀ ਨੂੰ ਤਰਜੀਹ ਦਿੱਤਾ ਔਰ ਮੈਂ ਆਪ ਵੀ ਪਹਿਲੇ ਦਿਨ ਦਾ ਮਜ਼ਦੂਰ ਆਦਮੀ ਹਾਂ ਮੈਂ ਪੜ੍ਹਦਾ ਵੀ ਸੀ ਨਾਲ ਲੋਕਾਂ ਨੂੰ ਮਾਰਸ਼ਲ ਆਰਟ ਸਿਖਾਉਂਦਾ ਸੀ ਆਪਣੀਆਂ ਖਰਚੇ ਮਰਚੇ ਪੈਸੇ ਟਕੇ ਮੈਂ ਉੱਥੋਂ ਪੂਰੇ ਕਰਨੇ ਔਰ ਦੂਜੇ ਸ਼ਹਿਰਾਂ 'ਚ ਜਾ ਕੇ ਸਿਖਾਉਣਾ ਕਿਤਾਬ ਨਾਲ ਹੁੰਦੀ ਸੀ ਕਿਤਾਬ ਨਾਲ ਹੁੰਦੀ ਸੀ ਅੱਛਾ ਲੋਕ ਤਾਂ ਸਮਝਦੇ ਨੇ ਜਿਹੜੇ ਆਮ ਤੌਰ 'ਤੇ ਜਿਹੜੇ ਕਿਤਾਬ ਨਾਲ ਦੋਸਤੀ ਰੱਖਦੇ ਨੇ ਉਹ ਸਮਝਦੇ ਨੇ ਕਿ ਕਿਤਾਬ ਬਹੁਤ ਸਾਰੇ ਮਸਾਇਲ ਤੋਂ ਰਾਹ ਫਰਾਰ ਵਾਸਤੇ ਤੁਸੀਂ ਕਿਤਾਬ ਦੇ ਵਿੱਚ ਵੜ ਜਾਓ ਖੋਲ ਕੇ ਸਫੇ ਅਤੇ ਦੁਨੀਆ ਸਾਰੀ ਭੁੱਲ ਜਾਓ ਜਦਕਿ ਤੁਸੀਂ ਉਹ ਬਿਲਕੁਲ ਉਲਟ ਲੱਗਦਾ ਤੁਹਾਡੀ ਸ਼ਖਸੀਅਤ ਦਾ ਜਿਹੜਾ ਇਹ ਰੰਗ ਏ ਕਿ ਤੁਸੀਂ ਕਿਤਾਬ ਵਿੱਚੋਂ ਆਗਾਹੀ ਅਵੇਅਰਨੈਸ ਲਈ ਅਤੇ ਦੁਨੀਆ ਤੁਹਾਨੂੰ ਜ਼ਿਆਦਾ ਅੱਛੇ ਤਰੀਕੇ ਨਾਲ ਜ਼ਿਆਦਾ ਖੂਬਸੂਰਤ ਤਰੀਕੇ ਨਾਲ ਔਰ ਸ਼ਫਾਫ ਤਰੀਕੇ ਨਾਲ ਤੁਹਾਨੂੰ ਦੁਨੀਆ ਨਜ਼ਰ ਆਈ ਜਦਕਿ ਲੋਕ ਇਹ ਨਹੀਂ ਕਹਿੰਦੇ ਲੋਕ ਕਹਿੰਦੇ ਨੇ ਦੁਨੀਆ ਦੀਆਂ ਕੋਝਾਂ ਨੂੰ ਸਾਰੀਆਂ ਮਸਾਇਲ ਨੂੰ ਕਿਤਾਬ ਵਿੱਚ ਡੁੱਬ ਕੇ ਅਤੇ ਉਹਨਾਂ ਨੂੰ ਭੁੱਲ ਜਾਓ ਉਹ ਪਤਾ ਨਹੀਂ ਕੌਣ ਲੋਕ ਹਨ ਜਿਹੜੇ ਸਿਰਫ ਫਰਾਰ ਵਾਸਤੇ ਕਿਤਾਬ ਨੂੰ ਅਤੇ ਇਹ ਫਰਾਰ ਵਾਸਤੇ ਤਾਂ ਲੋਕ ਨਸ਼ੇ ਵੀ ਕਰਦੇ ਨੇ ਫਰਾਰ ਵਾਸਤੇ ਤਾਂ ਲੋਕ ਫਿਲਮਾਂ ਵੀ ਵੇਖਦੇ ਨੇ ਟੀ ਵੀ 'ਚ ਵੜੇ ਰਿਹਾ ਕਿਤਾਬ ਤਾਂ ਲੌਟ ਕੇ ਦਿੰਦੀ ਹੈ ਤੁਹਾਨੂੰ ਬਹੁਤ ਕੁਛ ਮਿਸਾਲ ਮੈਂ ਤੁਹਾਨੂੰ ਬਿਲਕੁਲ ਆਪਣੀ ਦੱਸਣਾ ਇਮਾਨਦਾਰੀ ਨਾਲ ਕਿ ਮੈਂ ਸ਼ਾਇਰੀ 'ਤੇ ਮੇਰਾ ਮੂਡ ਬਣਦਾ ਸੀ ਨਾ ਕ੍ਰੀਏਟਿਵ ਇੱਕ ਜਿਹੜਾ ਇਨਸਾਨ 'ਤੇ ਤਾਰੀ ਹੁੰਦੀ ਕੈਫੀਅਤ ਅਤੇ ਮੈਂ ਕੋਈ ਕਿਤਾਬ ਪੜ੍ਹ ਰਿਹਾ ਹੁੰਦਾ ਸੀ ਉੱਥੋਂ ਇੰਸਪਾਇਰ ਹੋਣਾ ਕਿਸੇ ਮਿਸਰੇ ਤੋਂ ਸੋਹਣੇ ਜਿਹੇ ਕਿਸੇ ਸੋਹਣੇ ਜਿਹੇ ਖਿਆਲ ਤੋਂ ਕਿਸੇ ਸੋਹਣੇ ਜਿਹੇ ਲਫ਼ਜ਼ ਤੋਂ ਕਿਸੇ ਸੋਹਣੇ ਜਿਹੀ ਨਜ਼ਮ ਤੋਂ ਗਜ਼ਲ ਤੋਂ ਔਰ ਉਹ ਇੱਕ ਮਿਸਰਾ ਕਿਸੇ ਸੋਹਣੇ ਜਿਹੇ ਚੰਗੇ ਸ਼ਾਇਰ ਦਾ ਲਿਖਿਆ ਮੇਰੇ ਤੋਂ ਪੂਰੀ ਕਿਤਾਬ ਲਿਖਵਾ ਜਾਂਦਾ ਸੀ ਅਤੇ ਕਿਤਾਬ ਤਾਂ ਇਤਨਾ ਕੁਝ ਦਿੰਦੀ ਔਰ ਦੂਜਾ ਮੈਨੂੰ ਇੱਕ ਹੋਰ ਜਿਹੜਾ ਕਿ ਮੈਂ ਮੇਰੀ ਕੋਸ਼ਿਸ਼ ਇਹ ਰਹੀ ਕਿ ਮੈਂ ਕਮ ਅਜ਼ ਕਮ ਜਿਹੜਾ ਕੰਮ ਕਰਾਂ ਉਹਦੇ ਬਾਰੇ ਮੈਨੂੰ ਪਤਾ ਹੋਵੇ ਤਾਂ ਮੈਂ ਬੋਲਾਂ ਮਸਲਨ ਮੈਂ ਲਾਹੌਰ ਦੇ ਅਦਬੀ ਜਿਹੜੇ ਫੋਰਮ ਨੇ ਹਲਕਾ ਅਰਬਾਬ ਜ਼ੌਕ ਔਰ ਸਾਡਾ ਇੱਕ ਲੋਕ ਦਾ ਸੀ ਪਾਕਿਸਤਾਨ ਰਾਈਟਰਸ ਕੌਂਸਲ ਅਸੀਂ ਜਿਹੜੀ ਬਣਾਈ ਉਹ ਗਵਾਹ ਨੇ ਫੋਰਮ ਕਿ ਮੈਂ ਅਗਰ ਤਨਕੀਦ ਦੀ ਕੋਈ ਗੱਲ ਕੀਤੀ ਹੈ ਮੈਂ ਅਫਸਾਨੇ ਦੀ ਕੋਈ ਗੱਲ ਕੀਤੀ ਹੈ ਮੈਂ ਗਜ਼ਲ ਨਜ਼ਮ ਦੀ ਸ਼ਾਇਰੀ ਦੀ ਉਹ ਲੱਗਦਾ ਸੀ ਲੋਕਾਂ ਨੂੰ ਕਿ ਪਿੱਛੇ ਬਹੁਤ ਪੜ੍ਹ ਗਿਆ ਹੈ ਔਰ ਮੈਂ ਕਮ ਅਜ਼ ਕਮ 10 ਸਾਲ ਜਿਹੜੇ ਮੇਰੇ ਸਟੂਡੈਂਟ ਲਾਈਫ ਤੋਂ ਬਾਅਦ ਦੇ ਸਨ ਮੈਂ ਬਾਕਾਇਦਾ ਜਿਵੇਂ ਗਾਰ 'ਚ ਬਹਿ ਕੇ ਨਹੀਂ ਕੋਈ ਪੜ੍ਹਦਾ ਮੈਂ ਇਸ ਤਰ੍ਹਾਂ ਆਪਣੇ ਘਰ ਪੜ੍ਹੇ ਅੱਛਾ ਔਰ ਮੈਂ ਹਜ਼ਾਰਾਂ ਦੀ ਤਾਦਾਦ ਖਰੀਦੀਆਂ ਕਿਤਾਬਾਂ ਨੂੰ ਪੜ੍ਹੀ ਜਾਊਂ ਵਾਹ ਕਿਤਾਬ ਖਰੀਦਣੀ ਔਰ ਪੜ੍ਹ ਛੱਡਣੀ ਔਰ ਇਹ ਵੀ ਨਹੀਂ ਕਿ ਉਹਨੂੰ ਮੈਂ ਰਟਣਾ ਇਹ ਵੋ ਵਿੱਚੋਂ ਲੱਭਦਾ ਸੀ ਕਿ ਮੈਨੂੰ ਕਿਸ ਕਿਤਾਬ ਵਿੱਚੋਂ ਕਿਹੜਾ ਖਜ਼ਾਨਾ ਲੱਭਿਆ ਅਤੇ ਸ਼ਾਇਰੀ ਕਹੀ ਜਾਂਦੀ ਹੈ ਕੋਮਲ ਜਜ਼ਬਿਆਂ ਦੇ ਇਜ਼ਹਾਰ ਵਾਸਤੇ ਹੁੰਦੀ ਹੈ ਅਤੇ ਤੁਸੀਂ ਉਸ ਸ਼ਾਇਰੀ ਵਿੱਚ ਤੁਸੀਂ ਹਰ ਉਸ ਰੰਗ ਨੂੰ ਜਿਹੜਾ ਕਿ ਕਿਸੇ ਨੂੰ ਨਜ਼ਰ ਨਹੀਂ ਦਿਲ ਚਾਹੁੰਦਾ ਕਿ ਆਵੇ ਉਸ ਰੰਗ ਨੂੰ ਤੁਸੀਂ ਉਹਨੂੰ ਸਾਹਮਣੇ ਲਿਆਂਦਾ ਔਰ ਉਹਦੇ ਉੱਤੇ ਤੁਸੀਂ ਪੂਰੀ ਪੂਰੀ ਕਿਤਾਬ ਲਿਖੀ ਹੈ ਮਾਸ਼ਰੇ ਦੇ ਮਸਾਇਲ ਉੱਤੇ ਤੁਸੀਂ ਪਿਆਰ ਮੁਹੱਬਤ ਦੀਆਂ ਗੱਲਾਂ ਤਾਂ ਕੀਤੀਆਂ ਨੇ ਲੇਕਿਨ ਬਹੁਤ ਸਾਰੀਆਂ ਹੋਰ ਗੱਲਾਂ ਵੀ ਕੀਤੀਆਂ ਜਿਹੜੀਆਂ ਕਿ ਆਮ ਤੌਰ 'ਤੇ ਸ਼ਾਇਰ ਅਵੋਇਡ ਕਰ ਜਾਂਦਾ ਹੁਣ ਪਤਾ ਨਹੀਂ ਤੁਸੀਂ ਅੰਦਾਜ਼ਾ ਲਾਇਆ ਕਿ ਨਹੀਂ ਅੰਦਾਜ਼ਾ ਨਹੀਂ ਲਾਇਆ ਕਿ ਤੁਹਾਨੂੰ ਪਤਾ ਹੈ ਜਾਂ ਤੁਸੀਂ ਪੜ੍ਹਿਆ ਲੇਕਿਨ ਬਹਰਹਾਲ ਮੈਂ ਜ਼ਿੰਦਗੀ ਯਾਨੀ ਸ਼ਾਇਰੀ ਦੇ ਵਿੱਚ ਜ਼ਿੰਦਗੀ ਮੌਤ ਵਕਤ ਬਿਲਕੁਲ ਖੁਦਾ ਜਿਹੜੇ ਸੀਰੀਅਸ ਫਿਲੋਸੋਫੀਕਲ ਮੌਜੂਆ ਸਨ ਉਹਨਾਂ 'ਤੇ ਤੁਹਾਡੀ ਬੜੀ ਕਮਾਂਡ ਰਹੀ ਹੈ ਨਾ ਤੁਸੀਂ ਉਹ ਗੁਲੋ ਬੁਲਬੁਲ ਦੀਆਂ ਗੱਲਾਂ ਬਹੁਤ ਘੱਟ ਕੀਤੀਆਂ ਨੇ
ਉਸ ਅੱਛਾ ਉਸ ਤਰ੍ਹਾਂ ਤਾਰੀਫੀ ਸ਼ਾਇਰੀ ਬਹੁਤ ਘੱਟ ਹੈ ਬਹੁਤ ਘੱਟ ਹੈ ਨਾ ਜਿਵੇਂ ਮਹਿਬੂਬ ਦੀ ਤਾਰੀਫ ਵਿੱਚ ਕਲਾਬੇ ਮਿਲਾਏ ਜਾਂਦੇ ਸਨ ਪਹਿਲੇ ਉਹ ਮੇਰੇ ਕੋਲ ਨਹੀਂ ਹੋ ਸਕੇ ਸ਼ਾਇਦ ਇੱਕ ਅੱਧੀ ਸ਼ਰਾਰਤੀ ਨਜ਼ਮ ਗਜ਼ਲ ਕੋਈ ਮੌਜੂਦ ਹੋਏ ਠੀਕ ਹੈ ਵਰਨਾ ਗਮ ਦੁੱਖ ਦਾ ਅਕਲਾਪੇ ਦਾ ਇਜ਼ਹਾਰ ਤਕਲੀਫ ਦਾ ਅੱਛਾ ਉਹ ਚੀਜ਼ ਹੈ ਨਾ ਜੀ ਕਿਤਾਬ ਏਡੀ ਸੋਹਣੀ ਸ਼ਾਇਰ ਮੈਂ ਤੁਹਾਨੂੰ ਦੱਸਾਂ ਇਸ ਤੋਂ ਵੱਡਾ ਇਸ ਤੋਂ ਵੱਡੀ ਸੋਹਣੀ ਸਹੇਲੀ ਕੋਈ ਵਾਕਈ ਹੈ ਨਾ ਖੁਦਾ ਦੀ ਕਿਸਮ ਇਹਨੇ ਤੁਹਾਨੂੰ ਤੁਸੀਂ ਬੜੇ ਉਦਾਸ ਹੋ ਤੇ ਟੇਕ ਦੇ ਦੇਣੀ ਹੈ ਤੁਹਾਡੇ ਦਿਲ ਨੂੰ ਸਹਾਰਾ ਦੇ ਦੇਣਾ ਤੁਹਾਨੂੰ ਆਪਣੇ ਸੀਨੇ ਨਾਲ ਲਾ ਲੈਣਾ ਗੋਦੇ ਛੁਪਾ ਲੈਣਾ ਮਾਂ ਦੀ ਤਰ੍ਹਾਂ ਸਹੀ ਔਰ ਬੇਲੀ ਦੀ ਤਰ੍ਹਾਂ ਇੰਝ ਲੱਗਦਾ ਜਿਵੇਂ ਨਾਲ ਖਲੋ ਕੇ ਇੱਕ ਨਾ ਹੌਸਲਾ ਜਿਹਾ ਇੱਕ ਰਸਤਾ ਵੀ ਖਾ ਦੇਣਾ ਗੱਲਾਂ ਵੀ ਕਰਦੀ ਹੈ ਨਾ ਹਾਂ ਹਾਂ ਲੋ ਗੱਲਾਂ ਤੇ ਬਹੁਤ ਕਰਦੀ ਸਹੀ ਲੇਕਿਨ ਮੁਨੀਰ ਨਿਆਜ ਸਾਹਿਬ ਹੋਰੀ ਕਹਿੰਦੇ ਸਨ ਕਿ ਕਿਤਾਬ ਨੂੰ ਵੀ ਪਤਾ ਹੁੰਦਾ ਕਿ ਉਹਨੂੰ ਕੌਣ ਪੜ੍ਹ ਰਿਹਾ ਓਏ ਹੋਏ ਕਿੰਨੀ ਵੱਡੀ ਗੱਲ ਹੈ ਵੈਸੇ ਓਏ ਵੀ ਉਹਨੂੰ ਵੀ ਪਤਾ ਹੁੰਦਾ ਕਿ ਇਸ ਬੰਦੇ ਤੇ ਮੈਂ ਖੁੱਲਣਾ ਵੀ ਹੈ ਕਿ ਨਹੀਂ ਉਹ ਖੁਦਾ ਕਈਆਂ ਤੇ ਆਪਣੇ ਦਰਵਾਜ਼ੇ ਰੱਖ ਸਫੇ ਅੱਗੇ ਪੈਰ ਬੂਹਾ ਬੰਦ ਕਰ ਲੈਂਦੀ ਹੈ ਔਰ ਇਹ ਫਿਕਰ ਐਂ ਲੱਗਦਾ ਆਫਾਕੀ ਫਿਕਰ ਹੈ ਆਫਾਕੀ ਹੈ ਹਨਾ ਕਈ ਵਾਰੀ ਤੁਸੀਂ ਮਸਲਨ ਬੜੇ ਬੰਦਿਆਂ ਤੇ ਵੇਖਿਆ ਹੋਏਗਾ ਕਿਤਾਬਾਂ ਦਾ ਬੋਝ ਤੇ ਗੱਲ ਕਰਨਗੇ ਤੇ ਲੱਗੇਗਾ ਕਿ ਫਰਕ ਨਹੀਂ ਪਿਆ ਕੁਛ ਓਏ ਹੋਏ ਔਰ ਫਰਕ ਪਾਉਣ ਵਾਸਤੇ ਅੰਦਰ ਕੁਛ ਹੋਣਾ ਚਾਹੀਦਾ ਜ਼ਰੂਰੀ ਅੰਦਰ ਲੱਭਣ ਦੀ ਇੱਕ ਇੱਕ ਜੁਸਤਜੂ ਦੀ ਇੱਕ ਹੋਣੀ ਚਾਹੀਦੀ ਅਰਜ਼ ਹੋਣੀ ਚਾਹੀਦੀ ਹੈ ਕਿ ਤੁਸੀਂ ਕੁਛ ਲੱਭਣ ਵਾਸਤੇ ਕੁਛ ਲੈਣ ਵਾਸਤੇ ਕਿਤਾਬ ਨੂੰ ਹੱਥ 'ਚ ਪੜਿਆ ਤੁਸੀਂ ਲੋਕਾਂ ਨੂੰ ਵਹਾਉਣ ਵਾਸਤੇ ਕਿਤਾਬ ਹੱਥ 'ਚ ਬਿਲਕੁਲ ਠੀਕ ਅੱਛਾ ਬੁੱਕ ਸ਼ੈਲਫਸ ਬਣਾਉਣ ਦੇ ਕਿਸ ਕਦਰ ਹਾਮੀ ਔਰ ਲਾਇਬ੍ਰੇਰੀ ਪਰਸਨਲ ਲਾਇਬ੍ਰੇਰੀਜ਼ ਦੇ ਕਿੰਨੇ ਹਾਮੀ ਹੋ ਤੁਸੀਂ ਅਸਲ ਕਿਤਾਬਾਂ ਇਕੱਠੀ ਕਰਨ ਦਾ ਦਿਲ ਤੇ ਹੁੰਦਾ ਸ਼ੌਕ ਲੇਕਿਨ ਮੇਰੀ ਕਈ ਵਾਰੀ ਮੇਰੀ ਬੁੱਕ ਸ਼ੈਲਫਾਂ ਉਹ ਛੋਟੀਆਂ ਪੈ ਗਈਆਂ ਫਿਰ ਮੈਂ ਕਿਸੇ ਨੂੰ ਤੋਹਫਾ ਦੇ ਦੇਣਾ ਕਿਸੇ ਦੀ ਲਾਇਬ੍ਰੇਰੀ 'ਚ ਹਿੱਸਾ ਪਾ ਦੇਣਾ ਤਬਦੀਲ ਕਰ ਲੈਣੀਆਂ ਕਿਤਾਬਾਂ ਤੇ ਉਹ ਛੋਟੇ ਘਰਾਂ ਦੇ ਮਸਾਇਲ ਹੁੰਦੇ ਨਾ ਤੇ ਉਹ ਫਿਰ ਯਾਨੀ ਅੱਧਾ ਅੱਧੀ ਕੋਈ ਇਹੋ ਜਿਹੀ ਸ਼ੈਲਫ ਜਿਹੜੀ ਹੈ ਲੱਕੜ ਦੀ ਮਾੜੀ ਮੋਟੀ ਮੈਂ ਕਈ ਵਾਰੀ ਬਣਾਈਆਂ ਵੀ ਸ਼ੌਕ ਨਾਲ ਬਣਵਾਈਆਂ ਕਿ ਜੀ ਇਹ ਬਣਾ ਉਹ ਅੱਧੀਆਂ ਕਿਸ਼ਤ ਨਾਲ ਭਰੀ ਜਾਣੀਆਂ ਅੱਧੀਆਂ ਕਿਤਾਬਾਂ ਨਾਲ ਭਰੀ ਜਾਣੀ ਫਿਰ ਉਹਨੂੰ ਖਾਲੀ ਕਰਨਾ ਦੁਬਾਰਾ ਕਮਰੇ ਪਵਾ ਦਿੰਦਾ ਜੀ ਮੈਂ ਤੁਹਾਡੀ ਲਾਇਬ੍ਰੇਰੀ ਬਣਵਾ ਦਿੱਤੀ ਮੈਨੂੰ ਕੋਈ ਅੱਜ ਤੱਕ ਨਾ ਫਰੂਟ ਵਾਲਾ ਲੱਭਿਆ ਨਾ ਆਈਸਕ੍ਰੀਮ ਜਿਹੜਾ ਮੈਨੂੰ ਵੀ ਕੋਈ ਲਾਇਬ੍ਰੇਰੀ ਬਣਾ ਦਿੰਦਾ ਕਿਸੇ ਵੀ ਜਗ੍ਹਾ ਤੇ ਚਲੇ ਜਾਓ ਸ਼ਾਹ ਜੀ ਦੀ ਕਿਤਾਬ ਉੱਥੇ ਮੌਜੂਦ ਨਾ ਹੋਏ ਇਹ ਕਦੀ ਹੋ ਹੀ ਨਹੀਂ ਸਕਦਾ ਤੁਸੀਂ ਕਿਸੇ ਪਬਲਿਕ ਲਾਇਬ੍ਰੇਰੀ ਤੇ ਚਲੇ ਜਾਓ ਕਿਸੇ ਇਨਸਾਨ ਦੀ ਪਰਸਨਲ ਪ੍ਰਾਈਵੇਟ ਲਾਇਬ੍ਰੇਰੀ ਅਗਰ ਤੁਸੀਂ ਦੇਖਦੇ ਹੋ ਤੇ ਤਾਂ ਵੀ ਤੁਸੀਂ ਬਿਰਾਜਮਾਨ ਜ਼ਰੂਰ ਹੁੰਦੇ ਹੋ ਇੱਕ ਹੋਰ ਬੜੀ ਮਜ਼ੇਦਾਰੀ ਦੀ ਗੱਲ ਵੇਖੋ ਕਿ ਲੋਕਾਂ ਨੂੰ ਆਪਣੀਆਂ ਪਜਾਰਵਾਂ ਤੇ ਫਖਰ ਹੋਏਗਾ ਆਪਣੇ ਮੁਰੱਬਿਆਂ ਤੇ ਹੋਏਗਾ ਔਰ ਆਪਣੀ ਕੋਠੀਆਂ ਬੰਗਲਿਆਂ ਤੇ ਬੈਂਕ ਬੈਲੈਂਸ ਤੇ ਆਪਣੇ ਅਹੁਦਿਆਂ ਤੇ ਮੈਂ ਆਪਣੀ ਕਿਤਾਬਾਂ ਤੇ ਫਖਰ ਹੈ ਔਰ ਹੋਣਾ ਵੀ ਚਾਹੀਦਾ ਨਾ ਔਰ ਇੱਕ ਨਹੀਂ ਲੇਕਿਨ ਵੇਖੋ ਕਿਤਨਾ ਔਰ ਮੈਂ ਜਿਹੜਾ ਨਾ ਹਜ਼ਰਤ ਅਲੀ ਅਲੈਹਿ ਸਲਾਮ ਦਾ ਫਰਮਾਨ ਹੈ ਕਿ ਮੈਂ ਆਪਣੇ ਰੱਬ ਦੀ ਇਸ ਤਕਸੀਮ ਤੇ ਖੁਸ਼ ਹਾਂ ਕਿ ਉਹਨੇ ਲੋਕਾਂ ਨੂੰ ਦੌਲਤਾਂ ਤੇ ਮੈਨੂੰ ਇਲਮ ਦਿੱਤਾ ਬਹੁਤ ਖੂਬ ਤੇ ਮੈਂ ਵੀ ਖੁਸ਼ ਜੇ ਰੱਬ ਦੀ ਇਸ ਤਕਸੀਮ ਤੇ ਕਿ ਲੋਕਾਂ ਨੂੰ ਬੰਗਲੇ ਕਾਰਾਂ ਕੋਠੀਆਂ ਤੇ ਮੈਨੂੰ ਕਿਤਾਬਾਂ ਦਿੱਤੀਆਂ ਔਰ ਸ਼ਾਹ ਜੀ ਅਸੀਂ ਬਹੁਤ ਸਾਰੇ ਐਸੇ ਲੋਕ ਵੀ ਦੇਖੇ ਨੇ ਜਿਨ੍ਹਾਂ ਕੋਲ ਬੜਾ ਕੁਛ ਹੈ ਲੇਕਿਨ ਕਿਤਾਬ ਦੇ ਨਾਲ ਤਾਲੁਕ ਚੁੱਕੇ ਪਿੱਛੋਂ ਨਹੀਂ ਰਿਹਾ ਤੇ ਹੁਣ ਉਹ ਇਸ ਉਮਰ ਦੇ ਇਸ ਹਿੱਸੇ 'ਚ ਪਹੁੰਚ ਕੇ ਮਿਡਲ ਏਜ 'ਚ ਪਹੁੰਚ ਕੇ ਉਹ ਸਮਝਦੇ ਨੇ ਕਿਤਾਬ ਨਾਲ ਤਾਲੁਕ ਜੁੜ ਜਾਵੇ ਤੇ ਪੈਸੇ ਖਰਚ ਕੇ ਕਿਤਾਬ ਨਾਲ ਤਾਲੁਕ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਨੇ ਲੇਕਿਨ ਪੈਸਿਆਂ ਨਾਲ ਕਿਤਾਬ ਨਾਲ ਤਾਲੁਕ ਨਹੀਂ ਬਣਦਾ ਕੋਠੀਆਂ ਨੇ ਮੁਰੱਬੇ ਨੇ ਫੈਕਟਰੀਆਂ ਨੇ ਮਿਲ ਓਨਰ ਨੇ ਬੜੇ ਅਸਾਸੇ ਨੇ ਪਾਕਿਸਤਾਨ 'ਚ ਵੀ ਪਾਕਿਸਤਾਨ ਤੋਂ ਬਾਹਰ ਵੀ ਲੇਕਿਨ ਉਹ ਅਗਰ ਕਿਸੇ ਨੂੰ ਇਲਮੀ ਅਦਬੀ ਗੁਫਤਗੂ ਕਰਕੇ ਇੰਸਪਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਹ ਭਾਂਡਾ ਖਾਲੀ ਹੁੰਦਾ ਤੇ ਖਾਲੀ ਭਾਂਡਾ ਜਿਹੜਾ ਜਿਸ ਤਰ੍ਹਾਂ ਵੱਜਦਾ ਫਿਰ ਉਹ ਆਵਾਜ਼ ਆਉਂਦੀ ਅੱਛਾ ਬਸ ਇਹ ਵੀ ਜ਼ਰੂਰੀ ਨਹੀਂ ਕਿ ਹਰ ਕਿਤਾਬ ਪੜ੍ਹਨ ਵਾਲੇ ਨੂੰ ਕੁਛ ਲੱਭ ਜਾ ਜਿਵੇਂ ਮੈਂ ਆਖਿਆ ਔਰ ਕਿਤਾਬਾਂ ਡਿਗਰੀਆਂ ਦਾ ਤੇ ਹੁਣ ਆ ਕੇ ਰੋਲਾ ਪਿਆ ਨਾ ਜੀ ਲੇਕਿਨ ਪਹਿਲੇ ਵੀ ਡਿਗਰੀਆਂ ਜਾਲੀ ਲੋਕਾਂ ਨੇ ਲਈਆਂ ਨੇ ਪੀ ਐਚ ਡੀ ਤੱਕ ਕੀਤੀਆਂ ਨੇ ਬੜੀਆਂ ਕਿਤਾਬਾਂ ਸਜਾਈਆਂ ਨੇ ਘਰ 'ਚ ਲੇਕਿਨ ਉਹਦਾ ਫਾਇਦਾ ਉਹ ਵੀ ਮੈਂ ਸਮਝਣਾ ਕਿਤਾਬ ਘਰ 'ਚ ਪਈ ਵੀ ਹੋਵੇ ਤੇ ਬਰਕਤ ਹੈ ਬਰਕਤ ਹੈ ਨਾ ਫਿਰ ਵੀ ਇਤਨੀ ਜੁੜਤ ਵੀ ਠੀਕ ਹੈ ਬਜਾਏ ਦੇ ਕਿ ਇਹ ਪੈਸਾ ਵੀ ਕਿਸੇ ਹੋਰ ਸ਼ਾਇਦ ਤੇ ਲੱਗੇ ਕਿਤਾਬ ਤੇ ਲੱਗ ਜਾਏ ਤੇ ਚੰਗਾ ਕਿੰਨੀ ਸੋਹਣੀ ਗੱਲ ਕੀਤੀ ਵਾਕਈ ਤੇ ਬਿਹਤਰ ਇਹ ਹੈ ਕਿ ਚਲੋ ਜਿਤਨਾ ਵੀ ਰਿਸ਼ਤਾ ਹੈ ਕੰਮ ਹੋਵੇ ਬਾਕੀ ਨਸੀਬਾਂ ਨਾਲ ਲੱਭਦਾ ਜੀ ਬਿਲਕੁਲ ਠੀਕ ਹੈ